हाँ जी, सत श्री अकाल दोस्तों, ਤੁਹਾਡਾ ਸਵਾਗਤ ਹੈ ਜੀ ਸਾਡੇ YouTube ਚੈਨਲ ਹਰੀਕਾ ਜੋਬ ਅਲਰਟ ਤੇ। ਦੋਸਤੋ, ਜੇਕਰ ਤੁਸੀਂ ਚੈਨਲ ਨੂੰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਹਰ ਨਵੀਂ ਅਪਡੇਟ ਦੇ ਲਈ। ਤੇ ਦੋਸਤੋ, ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇੱਕ ਜਨਤਕ ਨੋਟਿਸ ਜਾਰੀ ਕੀਤਾ ਗਿਆ ਤੇ ਇਸ ਜਨਤਕ ਨੋਟਿਸ ਦੇ ਵਿੱਚ ਦੱਸਿਆ ਗਿਆ ਕਿ ਇਸ਼ਤਿਹਾਰ ਨੰਬਰ 3/21 ਯਾਨੀ ਕਿ ਲੀਗਲ ਕਲਰਕ ਦੀਆਂ ਜੋ 160 ਅਸਾਮੀਆਂ ਸੀ ਉਹਦਾ ਟੈਸਟ ਹੋਇਆ 11/7/21 ਨੂੰ। ਤੇ ਹੁਣ ਉਸ ਤੋਂ ਬਾਅਦ ਇਹਦਾ ਟਾਈਪਿੰਗ ਟੈਸਟ ਲਿਆ ਜਾਣਾ ਦੋਸਤੋ। ਅੰਗਰੇਜ਼ੀ ਤੇ ਪੰਜਾਬੀ ਟਾਈਪ ਟੈਸਟ ਹੋਣਾ, ਇਹ ਹੋਣਾ 28/7/2021 ਨੂੰ। ਤੇ ਇਹਨਾਂ ਨੇ ਦੱਸਿਆ ਕਿ ਟਾਈਪ ਟੈਸਟ ਸੰਬੰਧੀ ਹਦਾਇਤਾਂ ਅਤੇ ਟੈਸਟ ਸੈਂਟਰ ਸੰਬੰਧੀ ਜਾਣਕਾਰੀ ਬਾਅਦ ਵਿੱਚ ਬੋਰਡ ਦੀ ਵੈਬਸਾਈਟ ਤੇ ਅਪਲੋਡ ਕੀਤੀ ਜਾਵੇਗੀ। ਤਾਂ ਦੋਸਤੋ, ਅਧੀਨ ਸੇਵਾਵਾਂ ਚੋਣ ਬੋਰਡ ਤੁਸੀਂ ਕਹਿ ਸਕਦੇ ਹੋ ਕਿ ਪੂਰੇ ਮੂਡ ਦੇ ਵਿੱਚ ਹੈ, ਠੀਕ ਹੈ। ਤੇ ਮੰਨ ਕੇ ਚੱਲੋ ਕਿ ਜਿਹੜੀਆਂ ਤੁਹਾਡੀਆਂ ਅਪਕਮਿੰਗ ਰਿਕਰੂਟਮੈਂਟਸ ਵੀ ਨੇ, ਜਿਹੜੀਆਂ ਇਹਦੇ ਅੰਡਰ ਆ ਰਹੀਆਂ ਨੇ ਤਮਾਮ ਤਰ੍ਹਾਂ ਦੀਆਂ, ਤਾਂ ਬਹੁਤ ਫਾਸਟ ਜਿਹੜਾ ਇਹਨਾਂ ਦਾ ਸਭ ਦਾ ਪ੍ਰੋਸੈਸ ਹੋਣ ਵਾਲਾ ਹੈ, ਠੀਕ ਹੈ। ਤੇ 160 ਪੋਸਟਾਂ ਸੀਗੀਆਂ ਤੇ ਐਗਜ਼ਾਮ ਦਿੱਤਾ ਸੀ ਕੈਂਡੀਡੇਟਸ ਨੇ। ਤੇ ਸੁਣਨ 'ਚ ਆਇਆ ਕਿ ਕੈਂਡੀਡੇਟਸ ਮਤਲਬ ਕਾਫੀ ਘੱਟ ਸੀਗੇ, ਇਹਦੇ 'ਚ ਇੰਨੇ ਜ਼ਿਆਦਾ ਕੈਂਡੀਡੇਟਸ ਨਹੀਂ ਸੀ। ਤੇ ਤੁਹਾਨੂੰ ਜਲਦੀ ਹੀ ਇਹਦਾ ਰਿਜ਼ਲਟ ਵੀ ਦੇਖਣ ਨੂੰ ਮਿਲੇਗਾ। ਤੇ ਟਾਈਪ ਟੈਸਟ ਲਈ ਆਪਣਾ ਤਿਆਰ ਰਹੋ। ਜਿਹੜੇ ਵੀ ਕੈਂਡੀਡੇਟ ਆ ਜਿਨ੍ਹਾਂ ਨੂੰ ਲੱਗਦਾ ਕਿ ਤੁਹਾਡਾ ਰੈਂਕ ਆ ਸਕਦਾ, ਤਾਂ ਸਭ ਕੁਝ ਛੱਡ ਕੇ ਇੱਕ ਵਾਰ ਟਾਈਪ ਟੈਸਟ 'ਤੇ ਜੁੜ ਜਾਓ, ਠੀਕ ਹੈ। ਕਿਉਂਕਿ ਉਸ ਤੋਂ ਬਾਅਦ ਤੁਹਾਨੂੰ ਸਰਕਾਰੀ ਨੌਕਰੀ ਜਿਹੜੀ ਮਿਲ ਜਾਣੀ ਆ। ਤੇ ਇਸ ਤੋਂ ਇਲਾਵਾ ਜਿਹੜੀ PSTCL ਦੀ ਅਪਡੇਟ ਸੀ ਐਡਮਿਟ ਕਾਰਡ ਸੰਬੰਧੀ, ਤਾਂ ਦੋਸਤੋ ਥੋੜ੍ਹਾ ਜਿਹਾ ਸਬਰ ਰੱਖਿਆ ਕਰੋ ਹਰ ਚੀਜ਼ ਦੇ ਵਿੱਚ, ਠੀਕ ਹੈ। ਸਬਰ ਦਾ ਫਲ ਮਿੱਠਾ ਹੁੰਦਾ। ਜੇ ਉੱਥੇ ਲਿੰਕ ਕ੍ਰੀਏਟ ਹੋਇਆ ਤਾਂ ਐਡਮਿਟ ਕਾਰਡ ਵੀ ਉੱਥੇ ਅਪਲੋਡ ਜ਼ਰੂਰ ਹੋ ਜਾਣਗੇ, ਠੀਕ ਹੈ। ਹਰ ਚੀਜ਼ ਨੂੰ ਸਮਾਂ ਲੱਗਦਾ, ਤਾਂ ਕਾਈਂਡਲੀ ਕੋਆਪਰੇਟ ਕਰਿਆ ਕਰੋ ਤੇ ਵੇਟ ਕਰੋ। ਜਦੋਂ ਹੀ ਉੱਥੇ ਲਿੰਕ ਦੇ ਵਿੱਚ ਐਡਮਿਟ ਕਾਰਡ ਅਪਡੇਟ ਹੋ ਜਾਂਦੇ ਨੇ, ਨਾਲ ਦੀ ਨਾਲ ਚੈਨਲ 'ਤੇ ਅਪਡੇਟ ਮਿਲ ਜਾਏਗੀ। ਤੇ ਸਭ ਤੋਂ ਫਾਸਟ ਜਿਹੜੀ ਇਨਫੋਰਮੇਸ਼ਨ ਲੈਣ ਦੇ ਲਈ ਸਾਨੂੰ ਟੈਲੀਗ੍ਰਾਮ ਕਰ ਲਓ, ਜਿੱਥੇ ਅਸੀਂ ਹਰ ਛੋਟੀ ਤੋਂ ਛੋਟੀ, ਹਰ ਵੱਡੀ ਤੋਂ ਵੱਡੀ ਇਨਫੋਰਮੇਸ਼ਨ ਸ਼ੇਅਰ ਕਰਦੇ ਹਾਂ। ਤੇ ਹੋਰ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ, ਜੁੜੇ ਰਹੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।